गौड़ी पूर्वी महला चौथा आवे क्रोध नगर बहु भरिया। वाहिगुरू जी का खालसा सतगुरु की साजी नवाजी। गुरु खालसा साहब संगत जीओ। अंतर्यामी सतगुरु रामदास साहब महाराज साहब सच्चे पातशाह जो अमृत के सरोवर हैं, जिन्हें सतगुरां की शरण पैने करके जन्म मरण के दुखों तो रहत हो जाईदा है। जो प्राणी गुरां के उपदेश ਨੂੰ ਸਰਵਣ ਕਰਦਾ ਹੈ, ਮੰਨਣ ਕਰਦਾ ਹੈ, ਅਮਰ ਹੋ ਜਾਂਦਾ ਹੈ। ਮੁੜ ਕੇ ਜਨਮ ਮਰਨ ਦੇ ਅੰਦਰ ਨਹੀਂ ਆਉਂਦਾ। ਜਨਮਾਂ ਦੇ ਮਨਸਾਂ ਦੀ ਜਿਹੜੀ ਗੁਰਮਤਿ ਦੀ ਮੈਲ ਹੈ ਉਹ ਧੋਤੀ ਜਾਂਦੀ ਹੈ। ਇਹੋ ਜਿਹੇ ਸਤਿਗੁਰੂ ਮਹਾਰਾਜ ਸਾਹਿਬ ਅੰਮ੍ਰਿਤਸਰ ਦੇ ਤੀਰਥ ਹਨ ਜੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਉਪਦੇਸ਼ ਗ੍ਰਹਿਣ ਕਰਦੇ ਹੈ, ਸੁਣਦੇ ਹੈ, ਮੰਨਦੇ ਹੈ। ਸੁਣਿਆ ਮੰਨਿਆ ਮਨ ਕੀਤਾ ਭਾਵ ਉਹ ਆਵਾਜਾਈ ਵਿੱਚ ਨਹੀਂ ਪੈਂਦੇ। ਜਿਵੇਂ ਜਹਾਜ਼ ਸਮੁੰਦਰ ਤੋਂ ਆਪ ਪਾਰ ਹੋ ਜਾਂਦਾ ਹੈ, ਹੋਰਨਾਂ ਨੂੰ ਚਾਹਣ ਵਾਲਿਆਂ ਨੂੰ ਪਾਰ ਕਰ ਦਿੰਦਾ ਹੈ। ਉਹਨਾਂ ਦੇ ਜੀਵਨ ਸਾਰ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ ਦੇ ਪਰਮ ਪਵਿੱਤਰ ਉਪਦੇਸ਼ ਨੂੰ ਧਾਰਨ ਕਰਨ ਵਾਲਿਆਂ ਦੇ ਉਹ ਆਪ ਮੁਕਤ ਹੋ ਜਾਂਦੇ ਹੈ, ਹੋਰਨਾਂ ਨੂੰ ਮੁਕਤ ਕਰ ਦਿੰਦੇ ਹੈ। ਗੁਰੂ ਮਿਲਿਆ ਗੁਰਮਤਿ ਮੈਲ ਹਰੈ। ਸਤਿਗੁਰੂ ਤੀਰਥ ਦੀ ਨਿਆਈ ਪੂਰਨ ਹਨ, ਜਿਨ੍ਹਾਂ ਦੇ ਨਾਲ ਮਿਲਣੇ ਕਰਕੇ ਖੋਤੀ ਮਾਦੀ ਮੈਲ ਮਿਟ ਜਾਂਦੀ ਹੈ। ਸਤਿਗੁਰ ਪਾਇਆ ਪੂਰਾ ਨਾਮ ਪਸ਼ੂ ਪ੍ਰੇਤ ਤੋਂ ਦੇਵ ਕਰੇ। ਸਤਿਗੁਰੂ ਦੀ ਪ੍ਰਾਪਤੀ ਕਰਕੇ ਪੂਰਨ ਇਸ਼ਨਾਨ ਹੁੰਦਾ। ਜਿਹੜੇ ਪਸ਼ੂ ਹਨ, ਪ੍ਰੇਤ ਹਨ, ਉਹਨਾਂ ਨੂੰ ਵੀ ਦੇਵਤੇ ਮਹਾਰਾਜ ਬਣਾ ਦਿੰਦੇ ਹੈ। ਪਸ਼ੂਆਂ ਦੀ ਨਿਆਈ ਜਿਹੜੇ ਖਾਣ ਤੋਂ, ਪੀਣ ਤੋਂ, ਭੋਗਣ ਤੋਂ ਬਿਨਾਂ, ਡਰਨ ਤੋਂ, ਡਰਾਉਣ ਤੋਂ ਬਿਨਾਂ, ਸੰਤਾਨ ਪੈਦਾ ਕਰਨ ਤੋਂ ਬਿਨਾਂ ਕੁਝ ਨਹੀਂ ਜਾਣਦੇ, ਉਹਨਾਂ ਨੂੰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁਰੂ ਨੂੰ ਆਪ ਜੀ ਦੇਵਤਾ ਦੇ ਧਾਤੀ ਪ੍ਰਕਾਸ਼ ਰੱਖੇ, ਪ੍ਰਕਾਸ਼ ਹੀ ਬ੍ਰਹਮ ਦਾ ਰੂਪ ਬਣਾ ਦਿੰਦੇ ਹਨ। ਤੇ ਪ੍ਰੇਤਾਂ ਦੀ ਨਿਆਈ ਜਿਹੜੇ ਸ਼ਰਾਬ ਹੀ ਪੀਂਦੇ ਹੈ, ਜਿਵੇਂ ਪ੍ਰੇਤ ਦਾ ਸੁਭਾਅ ਹੈ, ਪਾਣੀ ਜਿਹੜਾ ਹੱਥਾਂ ਧੋਤਿਆਂ ਵਾਲਾ ਉਹ ਮਿਲਦਾ ਹੈ, ਪੀਂਦੇ ਹਨ। ਇਸ ਪ੍ਰਕਾਰ ਵਿੱਚ ਰਹਿਣ ਵਾਲੇ ਜਿਹੜੇ ਪੁਰਖ ਹੈ, ਸ਼ਰਾਬ ਮਾਸ ਦੇ ਹਰ ਵਕਤ ਸੇਵਨ ਕਰਨ ਵਾਲੇ, ਉਹ ਪ੍ਰੇਤਾਂ ਦੀ ਨਿਆਈ ਹਨ। ਉਹਨਾਂ ਪ੍ਰੇਤਾਂ ਨੂੰ ਵੀ ਮਹਾਰਾਜ ਸਾਹਿਬ ਜੀ ਦੇਵ ਕੇ ਪ੍ਰਕਾਸ਼ ਸ੍ਰੀ ਬ੍ਰਹਮ ਦੀ ਜੋਤ ਬਣਾ ਦਿੰਦੇ ਹੈ। ਉਹਨੇ ਇੱਕ ਕਰਮ ਸਦਾ ਕਰਕੇ ਇਹੋ ਜਿਹਾ ਗੁਰੂ ਸਾਹਿਬ ਦਾ ਇਸ਼ਨਾਨ ਹੈ। ਪੂਰਨ ਤੀਰਥ ਗੁਰੂ ਅੰਮ੍ਰਿਤ ਦੇ ਸਰੋਵਰ ਹਨ। ਜੋ ਜੋ ਗੁਰੂ ਮਹਾਰਾਜ ਸਾਹਿਬ ਦੀ ਸ਼ਰਨ ਆਉਂਦਾ ਹੈ ਉਹ ਨਿਹਾਲ ਹੋ ਜਾਂਦਾ ਹੈ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੀਰਥ ਪੂਰਾ ਸਤਿਗੁਰੂ ਤੀਰਥ ਰੂਪ ਹਨ। ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਨਾਲ ਮਿਲ ਕੇ ਖੋਤੀ ਮਾਦੀ ਮੈਲ ਮਿਟਦੀ ਹੈ। ਪਸ਼ੂ ਤੇ ਪ੍ਰੇਤਾਂ ਨੂੰ ਵੀ ਦੇਵਤੇ ਗੁਰੂ ਮਹਾਰਾਜ ਸਾਹਿਬ ਬਣਾ ਦਿੰਦੇ ਹਨ। ਗੁਰਦੁਆਰਾ ਸਰਾ ਜਨ ਨਿਰਮਲ ਗੁਰੂ ਸਾਹਿਬ ਜੀ ਨੇ ਦਰਿਆ ਇੱਕ ਸੂਰਜ ਕੁੰਡ ਤੀਰਥ ਮੰਨਿਆ, ਉੱਥੇ ਪੈਣੀ ਨਹਾਉਣੇ ਕਰਕੇ ਚੰਗੀਆਂ ਪੈ ਜਾਂਦੀਆਂ। ਇਹੋ ਜਿਹੇ ਨਹੀਂ ਚੱਲਦੇ, ਪ੍ਰਵਾਹ ਵੀ ਨਹੀਂ ਆਈ। ਗੁਰੂ ਮਹਾਰਾਜ ਸਾਹਿਬ ਤੀਰਥ ਮੰਨਦੇ। ਜਦ ਗੁਰੂ ਸੱਚੇ ਪਾਤਸ਼ਾਹ ਦਰਿਆ ਦੀ ਨਹੀਂ ਦਰਵੀ ਭੂਤ ਹੈ ਢਲ ਜਾਂਦੇ ਹਨ। ਸੁੱਖ ਦੀ ਭਾਵਨਾ ਨੂੰ ਵੇਖ ਕਰਕੇ ਅਤੇ ਖੋਤੀ ਮਾਦੀ ਮੈਲ ਨੂੰ ਮੇੜ ਦਿੰਦੇ ਹਨ। ਐਸੇ ਸਤਿਗੁਰੂ ਮਹਾਰਾਜ ਸਾਹਿਬ ਜਿਨ੍ਹਾਂ ਨੂੰ ਤੀਰਥ ਸੇਵੇ ਹੈ, ਉਹ ਸਾਧ ਸੰਗਤ ਦੀ ਜੰਮਣ ਮਨ ਦੇ ਕਲੇਸ਼ਾਂ ਤੋਂ ਬਲਕਿ ਅੰਮ੍ਰਿਤਸਰ ਸਾਹਿਬ ਚ ਇਸ਼ਨਾਨ ਕਰਕੇ ਜਿਵੇਂ ਕਾਂ ਹੰਸ ਹੋ ਗਏ ਸੀ, ਉਹ ਕਾਵਾਂ ਵਾਲੇ ਜਿਹੜੇ ਕਪਟੀ ਆਦਮੀ ਅੰਦਰੋਂ ਵਾਲੇ ਕਾਲੇ ਹੈ, ਉਹ ਹੰਸਾਂ ਦੀ ਨਹੀਂ ਤੱਤ ਦੇ ਕੇ ਬ੍ਰਹਮ ਦੇ ਕੇ ਜਿਵੇਂ ਨਿਰਮਲ ਬਾਹਰੋਂ ਨਿਰਮਲ ਬਣ ਜਾਂਦੇ ਹਨ। ਤੇ ਜਿਸ ਪ੍ਰਕਾਰ ਕੁਸ਼ਤੀ ਅੰਮ੍ਰਿਤਸਰ ਸਾਹਿਬ ਚ ਇਸ਼ਨਾਨ ਕਰਕੇ ਰਾਜੀ ਹੋ ਗਿਆ ਸੀ, ਐ ਜਿਹੜੇ ਭਾਈ ਦੁਆਇਤ ਦੇ ਕੋੜ ਚਿੰਬੜਿਆ ਹੈ, ਜਿਨ੍ਹਾਂ ਦੇ ਤਾਈ ਮਾਇਆ ਦੇ ਮੋਹ ਦਾ, ਉਹਨਾਂ ਦਾ ਕੁਸ਼ਟ ਮੇੜ ਕਰਕੇ ਸੱਚੇ ਪਾਤਸ਼ਾਹ ਉਹਨਾਂ ਨੂੰ ਅਰੋਗ ਕਰਨ ਰੂਪ ਅਕਾਲ ਪੁਰਖ ਦੀ ਜੋਤ ਪ੍ਰਗਟ ਕਰ ਦਿੰਦੇ ਹਨ। ਇਹੋ ਜਿਹੇ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਹਨ। ਤੀਰਥ ਦੀ ਨਿਆਈ ਅੰਮ੍ਰਿਤ ਦੇ ਸਰੋਵਰ ਹਨ। ਜਿਨ੍ਹਾਂ ਜਿਨ੍ਹਾਂ ਭਾਗਾਂ ਵਾਲਿਆਂ ਨੂੰ ਗੁਰੂ ਸਾਹਿਬ ਜੀ ਨੇ ਪਾਇਆ ਹੈ, ਉਹ ਆਵਾਜਾਈ ਤੋਂ ਰਹਿਤ ਹੋ ਕੇ ਸਦਾ ਆਪ ਮੁਕਤ ਕਰਕੇ ਸੰਸਾਰ ਦੀ ਦਾਤ ਪਾਈ ਹੈ। ਉਹਨਾਂ ਨੇ ਸਤਿਗੁਰੂ ਮਹਾਰਾਜ ਸਾਹਿਬ ਬਿਆਸਾ ਚ ਇਸ਼ਨਾਨ ਕਰਕੇ
ਗੋਇੰਦਵਾਲ ਸਾਹਿਬ ਲੰਗਰ ਵੱਲ ਨੂੰ ਆ ਰਹੇ ਸਨ। ਰਸਤੇ ਦੇ ਵਿੱਚ ਸਾਹਿਬ ਸਿੰਘ ਜੀ ਕਿਸੇ ਜ਼ਿਮੀਂਦਾਰ ਦਾ ਬਾਜਰੇ ਦਾ ਖੇਤ ਸੀ। ਉਹ ਬਾਜਰੇ ਦੇ ਖੇਤ ਦੇ ਉੱਤੇ ਬੈਠੇ ਹੋਣ ਸਰਗਰਾਂ ਨੂੰ ਸਿਆਣਿਆਂ ਨੂੰ ਗੁਰੂ ਰਾਮਦਾਸ ਜੀ ਨੂੰ ਮਹਾਰਾਜ ਸਾਹਿਬ ਆਪਣੇ ਮਨ ਚ ਮਸਤੂਰੇ ਆਉਂਦੇ ਇਸ਼ਨਾਨ ਕਰਕੇ ਬਿਆਸਾ ਕੇ ਇਹ ਕਹਿਣ ਲੱਗਾ, ਜਾਣ ਵਾਲਿਓ ਮੇਰੇ ਖੇਤ ਦੇ ਜਾਨਵਰ ਵੀ ਉਡਾਉਂਦੇ ਆਏ। ਇਹ ਜਦੋਂ ਬਚਨ ਕਹੇ ਮਹਾਰਾਜ ਸਾਹਿਬ ਜੀ ਖੜੇ ਹੋ ਗਏ। ਜਦੋਂ ਜ਼ਿਮੀਂਦਾਰ ਨੂੰ ਸਿਆਣ ਲਏ ਮਨੇ ਤੋਂ ਆ ਕੇ ਉੱਤਰ ਕੇ ਮਹਾਰਾਜ ਚਰਨੀ ਪੈ ਗਿਆ ਕਿ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਂ ਭੁੱਲ ਗਿਆ ਹਾਂ। ਮੈਂ ਆਪ ਨੂੰ ਕਹਿ ਬੈਠਾ ਕਿ ਮੇਰੇ ਜਾਨਵਰ ਬਾਜਰੇ ਤੋਂ ਉਡਾਉਂਦੇ ਜਾਓ। ਹਜ਼ੂਰ ਕਹਿਣ ਲੱਗੇ, ਭਾਈ ਇਹ ਸਰੀਰ ਖੇਤ ਹੈ, ਇਹਦੇ ਵਿੱਚ ਸ਼ੁਭ ਗੁਣਾਂ ਦਾ ਬਾਜਰਾ ਬੀਜਿਆ ਹੈ ਸਾਰਿਆਂ ਦਾ। ਕਾਮ ਕ੍ਰੋਧ ਜਿਹੜੇ ਹੈ ਕਾਮ ਆਦਿਕ ਇਹ ਜਾਨਵਰ ਖਾਣ ਵਾਲੇ ਹਨ। ਇਹਨਾਂ ਨੂੰ ਭਾਈ ਜਿਨ੍ਹਾਂ ਚਿਰ ਨਹੀਂ ਉਡਾਉਂਦੇ ਉਹਨਾਂ ਚਿਰ ਨਿਹਾਲ ਕਿਵੇਂ ਹੋਵੋਗੇ। ਇਹਨਾਂ ਨੂੰ ਉਡਾਉਣਾ ਚਾਹੀਦਾ। ਇਹ ਬਚਨ ਕਰਦੇ ਹਨ ਗੁਰੂ ਸਾਹਿਬ ਜੀ ਨੇ ਉਹਦੇ ਸ਼ਬਦ ਉਚਾਰਿਆ। ਇਹ ਸ਼ਬਦ ਦੇ ਨਾਲ ਕਹਿੰਦੇ ਹਨ ਕਿ ਮਹਾਰਾਜ ਸਾਹਿਬ ਜਾਨਵਰ ਉਡਾਉਂਦੇ ਸੀ ਪਰ ਮਾਰੂ ਚ ਸੋਹਲਿਆਂ ਚ ਸਾਰੇ ਹੋਏ ਸ਼ਬਦ ਆਉਂਦਾ, ਉੱਥੇ ਵੀ ਜਾਨਵਰ ਤਾਂ ਵੀ ਉਡਾਏ ਹੋਏ। ਇਹ ਨਾਂ ਸੰਬੋਧਨ ਦਾ ਹੈ, ਇਹ ਨਾਂ ਤਿਆਗ ਦਾ ਹੈ। तो गुरु महाराज साहब संबोधन करके वो जिम्मेदार को प्रसान करके पवित्र शब्द उचारते हैं जो सोले के अंदर चौथा शब्द है। गौड़ी पूर्वी महला चौथा, उसे पूर्वी जाती है गौड़ी पूर्वी महला चौथा। चौथे पातशाह जी पवित्र शब्द उचारते हैं कि ब्यासा के किनारे के मारन बाजू खेत वाले जिम्मेदार को प्रसान पवित्र उपदेश उचारिया है जब स्नान करके आ रहे समय। काम क्रोध नगर बह भरिया कहन लगे हे प्रेमिया, ये जड़ा शरीर रूपी नगर है ये काम करके काम काम सब जाते काम न जाने कोई। ज्योति मन की कामना काम कहावे से। दुनिया मन के अंदर कामना है गल्लां सर्वण करनिया याद करना सुन सुन के चित्र च रखनिया सर्वण सुमन कीर्तन फिर कितों बात एकांत एकांत बैठना चिड़नी लगी रहनी गल्लां करनिया दृढ़ संकल्प प्रयत्न कर प्राप्त अष्ट हंस। ये 8 प्रकार का जोड़ा काम का करना है। इस करके काम मने में सिहारी है। इस करके संबंधित शब्द है व्याकरण के तरीके न काम करके क्रोध भी कभी नहीं सिहारी है। क्रोध करके क्रोध जो तीखी चुप्पी दिखती है प्यारी चीज को सेवने करके जिन्हें कलिया के डटा बजता है चिद्ध के टकोर बजती तो मेरी प्यारी चीज ने उसने क्यों हथ पाया है। इस प्रकार वो तिखा चित्त हो जाना जिन्हें अग मच पैंदी है। पहला हरा रंग होना गदीरे से निकलता फिर पीला पीला रंग होना फिर लाल होकर अग मच पैंदी है। इन्हें पहला क्रोध हरा होंगे लाल अखा हो जाए बुल फरकन लग जाती पीला रंग हो जाता फिर गालों कढ़न लग जाता मच पैंदी है। डांग सोटा तो सही गदासियों कतल हो जाते हैं। ये चंगा भांबड़ मच पैंदा उस क्रोध का। अग्नि भी नहीं है इस क्रोध का स्वाद क्रोध अग्नि अग्नि क्रोध चंडाल वाक है आपने अग्नि में क्रोध साधने वाला चंडाल जी में ये पुष्ट करने वाला है जिन्होंने नगर बह भरिया। ये काम को क्रोध करके अंता कर ली नगर मनोबल के अहंकार जो नगर 4 कोने जिसलिए ये बड़ा भारी भरिया हुआ है विकारा करके। मिल साधु खंडल खंडा है साधुआ की संगत मिल करके खंडल सोने कहीं खंडा है खंडा करिए। साध संगत की संगत जो मिलना है ये तो खंडा लेना है ये शास्त्र पकड़ना है। ये ताई खंडा है खंडना करिए न सारे पूर्व लिखत लिखे गुर पाया। उन्होंने पूर्वले निष्काम कर्म किए पूर्व जन्मों पूरे प्रेरे हुए ईश्वर ने उन्होंने मथे से लेख लिख दिते।
जन्म विच सतगुरां की प्राप्ति होगी। इस प्रकार पूर्व लिखत लिखे गुर पाया, पूर्वले पुण्य निष्काम कर्मां दे ईश्वर के प्रेरे हुए लिखे करके सतगुरु सच्चे पातशाह ने इस जन्म च मनुखा जन्म च आके जीवन प्राप्त किया। मन हर लिव मंडल मंदा है, मन तो भाई हरि जी लिव आसरे मंडल मंदा है। मंडल ना पुष्ट हो गया, मंडा सज गया, पुष्ट हो करके मंडा है बन गया, पुष्ट बन गया है, सज गया। मंडल ना मतला हुंदा जिवें बहुत सारे मट होंगे रंगन वाले अंग्रेजों के पास। इस प्रकार गुरु साहब अंग्रेज ने मन हरि की लोच प्रेम रूपी जल पा के नाम का रंग पा के सत्संग रूपी मंडल मत मंडा है भूषित किया, रंग चाढ़ दिता। मंडल नाम बनाने है चंगा सोहना रंग चाढ़ता प्रेम का महाराज जी ने। कर साधु अंजलि पुण्य वड्डा है, गुरमुखा महापुरखों ने रंग चाढ़िया मेरे सतगुरां ने, उन्होंने नाम साधु है। सह कार्य में जिन्हें सिद्ध कर लिया है तो प्राय कार्य आप जो धावा करते हैं। सह कार्य अपना मुक्त होना, प्राय कार्य जीवन मुक्त करना, आप मुक्त करे संसार। इस प्रकार के जो गुरमुख है उन्हें साधुओं के अगे कर साधु अंजलि पुण्य वड्डा है। अंजलि दोवें हथ जोड़ करके नमस्कार कर, वंदना कर। पुण्य वड्डा ਇਹਦਾ बड़ा पुण्य है। दोवें हथ जोड़ के जो साध संगत के मत्था टेकना है बड़ा भारी पुण्य है। इसलिए कर दंड पुण्य अंकड़ पुण्य बच्चे उत्ते किसी भी नाल लाई है सोरे विच है नहीं। इतने इस करके पुण्य वो पुण्य शब्द है, पुण्य शब्द अर्थ है। तो कर साधु अंजलि हाथ जोड़ के अंजलि बेनतियां कर, मत्था टेक नमस्कार कर, ये बड़ा भारी पुण्य इस गल का होगा तेरे ताईं। कर दंडौत पुण्य वड्डा है, लम्मा पै के नमस्कार करे फिर का वो भी पुण्य वड्डा है तेरे ताईं, बहुत बड़ा पुण्य होगा। आपका भाव छद करके ये गुरु साहब के विनोद बनिया करे तो बहुत पुण्य तो वड्डा हो जाएगा। पुण्य वड्डा है, वड्डे तो वड्डा पुण्य आपका भाव छद के गुरु के अगे विनोद करनी। जो आपका भाव नहीं छुटिया तो मारे क्या कहाँ पे मल जाता काट के अनेक दंड सोचे मैं गौर उस कांगत चीज को की हो गया पहलवान थोड़े दंड कर दिए वो व्यवस्था नहीं कर दे जो चित्ता का ईश्वर परमेश्वर वो देवता नहीं दिमाग मंजूर दंड पहलवान करने करके। इसी प्रकार जो कोई कलवत्तर लगे कहेंगे कहाँ पे आई जाएगा कलवत्तर लियो कांसी नीचे चीज चीज तोड़ता कुठारने को मार की। इसी प्रकार महाराज साहब जी कहते हैं महाराज साहब के विनोद करने बंदे और लम्बे पै के बहुत बड़ा पुण्य है, उन्हें उधर बड़ा हो जाएगा। रहाऊ साकत हर रस साध न जाने, साधक पुरुष शक्ति के उपासित हो कठोर कुत्ते वाले उन्होंने हरि के रस प्रेम का साध न रस है, रस में नहीं जानना किया। सारे कोई पढ़ जाते साध दर्जी नाल समझना स्वाद नहीं जाने हरि के रस के प्रेम के तिन अंतर होमे कंडा है। साध समझी होमे का कंडा है, जिन बच्चों के घर में कंडा पै जाता तो रोटी आप को खा नहीं सकते, इवें उन्होंने अंदर होमे का कंडा चिड़िया होया है। हर वक्त वो दुखी होंगे रहते हैं पर तिन अंतर होमे कंडा है, अंदर हिरदे में होमे का कंडा पिया चिड़िया होया है। हर वक्त दुखी रहते हैं। कंडा जिस प्रकार के भी पेट वज आवे इस प्रकार होमे का कंडा उन्होंने पेट हृदय लगा हुआ है। जो जो चल है सुबह दुख पाव है, जिन्हें जिन्हें जीना भी चलते होंगे वो कंडा उन्होंने चुभता है तो दुख पाओगे जीना की जा के जो जीवन की आते हैं
ਹੋਮੇ ਕਰਕੇ ਦੁਖੀ ਰਹਿੰਦੇ ਹਨ। ਜਮ ਕਾਲ ਸਹਿ ਸਿਰ ਗੰਡਾ ਦੁਨੀਆਂ ਤੋਂ ਛੁੱਟ ਕੇ ਜਾਂਦੇ ਆ ਪ੍ਰਲੋਕ ਚ, ਉਦੋਂ ਜਮ ਕਾਲ ਦਾ ਸਿਰ ਤੇ ਗੰਢ ਸਹਾਰਦੇ ਆ। ਇਸ ਪ੍ਰਕਾਰ ਉਹਨਾਂ ਦੀ ਹਾਲਤ ਹੈ। ਅਤੇ ਮਹਾਂਪੁਰਖ ਜਿਹੜੇ ਹਨ, ਜਿਉਂ ਜਿਉਂ ਚੱਲ ਹੈ ਚੁਭੈ ਦੁੱਖ ਪਾਵ ਹੈ, ਜਿਵੇਂ ਜਿਵੇਂ ਮਹਾਤਮਾ ਚੱਲਦੇ ਆ ਭਜਨ ਸਿਮਰਨ ਵਿੱਚ, ਉਹਨਾਂ ਦੇ ਬੜਾ ਚੁਭਦੀ ਹੈ ਈਰਖਾ ਦੀ, ਬੜਾ ਦੁੱਖ ਪਾਉਂਦੇ ਹਨ। ਜਮ ਕਾਲ ਸਹਿ ਸਿਰ ਗੰਡਾ ਦੇਖੋ ਜੰਗੀ ਢੋਲਕੀਆਂ ਵਜਾ ਕੇ ਲੋਕਾਂ ਨੂੰ ਲੁੱਟ ਲਿਆ ਉਹਨਾਂ ਨੇ। ਇਸ ਪ੍ਰਕਾਰ ਕੀਰਤਨ ਦਾ ਵੀ ਖੰਡਨ ਕਰਦੇ ਹਨਗੇ। ਉਹ ਭਜਨ ਸਿਮਰਨ ਦੇ ਉੱਤੇ ਨਾਰਾਜ਼ ਰਹਿੰਦੇ ਹਨ, ਕਹਿੰਦੇ ਕਿੱਥੇ ਸੌਣ ਨਹੀਂ ਦਿੰਦੇ, ਕਰਕੇ ਉੱਠ ਕੇ ਸ਼ਨੀਵਾਰ ਲਾ ਲੈਂਦੇ ਆ। ਇਸ ਪ੍ਰਕਾਰ ਜਿਵੇਂ ਜਿਵੇਂ ਮਹਾਤਮਾ ਭਜਨ ਸਿਮਰਨ ਚੱਲਦੇ ਆ, ਉਹ ਉਹਨਾਂ ਦੇ ਅੰਦਰੋਂ ਕਿਉਂ ਈਰਖਾ ਦੀ ਚੁੱਭਦੀ ਹੈ, ਜੰਮਣ ਮਰਨ ਦਾ ਦੁੱਖ ਪਾਉਂਦੇ ਹਨ। ਜਮ ਕਾਲ ਸਹਿ ਸਿਰ ਗੰਡਾ ਉਹਨੂੰ ਜਮ ਦਾ ਕਾਲ ਦਾ ਲੋਕ ਦੰਡ, ਪੁਰ ਦੰਡ, ਦੇਵ ਦੰਡ, ਇਹ ਡੰਡਾ ਵੀ ਸਹਾਰਨ ਨੂੰ ਦੰਡ ਜਮ ਦੰਦੇ ਦਾ ਦੇਖ ਆਇਆ। ਹਰ ਜਨ ਹਰ ਹਰ ਨਾਮ ਸਮਾਣੇ ਹਰੀ ਦੇ ਜਾਣਾ ਈਰਖਾ ਕਰਨ ਵਾਲੇ ਸਾਧਕਾਂ ਨਾਲ ਉਹ ਵੀ ਸਰਾਫਾਦਕ ਦਿੰਦੇ ਹੋਣਗੇ। ਉਹ ਵੀ ਕਹਿੰਦੇ ਹੋਣਗੇ ਇਹ ਮਰਜ਼ੀਆਂ ਤੋਂ ਤੇਰਾ ਨਾਸ਼ ਹੋ ਜੇ, ਤੂੰ ਸੰਤਾਂ ਨੂੰ ਨਿੰਦਿਆ ਕਰਨਾ। ਕਹਿੰਦੇ ਨਾ ਭਾਈ, ਹਰੀ ਦੇ ਜਨਾਂ ਦਾ ਹਿਸਾਬ, ਹਰੀ ਦੇ ਜਨਤਾ ਕਿਸੇ ਨੂੰ ਬੁਰਾ ਨਹੀਂ ਕਹਿੰਦੇ। ਉਹ ਕੀ ਕਰਦੇ ਹਨ? ਹਰ ਜਨ ਹਰ ਹਰ ਨਾਮ ਸਮਾਣੇ ਜਿਹੜੇ ਜਨ ਉਹ ਤਾਂ ਹਰ ਹਰ ਦਾ ਨਾਮ ਜਪਣ ਚ ਮਨਵਾਨ ਫੀਲ ਕਰਕੇ ਹਰ ਇੱਕ ਸਮਾਣੇ ਮਸਤ ਰਹਿੰਦੇ ਆ। ਉਹ ਕਿਸੇ ਨੂੰ ਸਰਾਹ ਵਗੈਰਾ ਨਹੀਂ ਦਿੰਦੇ ਹਨ। ਦੁੱਖ ਜਨਮ ਮਰਨ ਭਵ ਠੰਡਾ ਭਾਈ ਆਪਦੇ ਜੰਮਣ ਤੇ ਮਰਨ ਦਾ ਜਿਹੜਾ ਦੁੱਖ ਸੀ ਭਵ ਸੰਸਾਰ ਦੇ ਅੰਦਰ, ਇਹਨੂੰ ਖੰਡਾ ਹੈ, ਖੰਡ ਲਿਆ, ਕੱਟ ਲਿਆ ਹੈ। ਉਹਨਾਂ ਨੇ ਹੋਰਨਾਂ ਦਾ ਵੀ ਜੰਮਣ ਮਰਨ ਦਾ ਦੁੱਖ ਦਾ ਜਿਹੜਾ ਭੈ ਸੀ, ਜਨਮ ਦਾ ਦੁੱਖ, ਮਰਨ ਦਾ ਜਿਹੜਾ ਭੈ ਸੀ, ਇਹ ਭਾਵ ਜਨਮ ਪੈਦਾ ਹੋਣ ਦਾ ਜਿਹੜਾ ਪੈਦਾ ਹੋਣਾ ਸੀ ਭੈ, ਸਭ ਖੰਡ ਦਿੱਤਾ, ਕੱਟ ਦਿੱਤਾ। ਇਹ ਪਿਆਰੇ ਅਵਨਾਸੀ ਪੁਰਖ ਪਾਇਆ ਪਰਮੇਸ਼ਰ ਦਾ ਨਾਸ ਰਹਿ ਜੋ ਪੂਰਨ ਪਰਮੇਸ਼ਰ ਹੈ। ਪਰਮ ਸਭ ਭੂਤੀ ਆਇਆ ਪਾ ਲਿਆ ਹੈ ਪਰਮੇਸ਼ਰ। ਵਹ ਸੂਬ ਖੰਡ ਬ੍ਰਹਮੰਡਾ ਹੈ। ਪੁਰਖਾਂ ਦੀ ਸ਼ੋਭਾ ਨਵਾਂ ਖੰਡਾਂ ਦੀ ਵੀ, ਤੇ ਬ੍ਰਹਮੰਡ ਕੀ ਕੁੜੀਆਂ ਵਾਲਾ 7 ਦੀਪ ਤੇ 7 ਪਤਾਲ ਤੇ 7 ਪੂਰ ਮਹਿਰ ਭੋਗ ਜਨ ਲੋਕ ਆਦਿ ਕੁੱਲੇ, ਇਹ 21 ਪੁਰੀਆਂ ਵਾਲੇ ਬ੍ਰਹਮੰਡ ਦੇ ਵਿੱਚ ਵੀ ਉਹਨਾਂ ਦੀ ਬੜੀ ਭਾਰੀ ਸ਼ੋਭਾ ਹੋ ਰਹੀ ਹੈ। ਖੰਡਾਂ ਬ੍ਰਹਮੰਡਾਂ ਦੀ, ਸਾਰਿਆਂ ਖੰਡ ਪਿੰਡਾਂ ਸਰੀਰਾਂ ਦੀ ਬ੍ਰਹਮੰਡਾਂ ਦੀ ਬੜੀ ਭਾਰੀ ਸ਼ੋਭਾ ਹੋ ਰਹੀ ਹੈ ਉਹਨਾਂ ਦੀ। ਭਾਵ ਧਰਤੀ ਦੇ ਪ੍ਰਚਾਰ ਕਰਕੇ ਹਮ ਗਰੀਬ ਮਸਕੀਨ ਪ੍ਰਭ ਤੇਰੇ। ਮਹਾਂਪੁਰਖ ਹਉਮੈ ਤਾਂ ਕਰਦੇ ਹੋਣਗੇ ਨਾ ਵੀ ਸਾਡੀ ਬੜੀ ਸ਼ੋਭਾ ਹੁੰਦੀ ਹੈ। ਕਹਿੰਦੇ ਨਹੀਂ, ਇਹ ਤਾਂ ਹਉਮੈ ਚ ਰਹਿਤ ਰਹਿੰਦੇ ਆ। ਉਹ ਇਸ ਪ੍ਰਕਾਰ ਮੂੰਹਾਂ ਜਦੋਂ ਬੋਲਦੇ ਹੈ, ਹੰਕਾਰ ਦਾ ਵਚਨ ਉਹਨਾਂ ਦੇ ਨਿਕਲਦਾ। ਉਹ ਇਸ ਪ੍ਰਕਾਰ ਭਾਈ ਕਹਿੰਦੇ ਹਨ ਹਮ ਗਰੀਬ ਮਸਕੀਨ ਪ੍ਰਭ ਤੇਰੇ। ਬਾਦਸ਼ਾਹ ਸੀ ਤਾਂ ਗਰੀਬ ਹੈ, ਧਨ ਤੋਂ ਵੀ ਹੀਣੇ, ਮਸਕੀਨ ਸਾਡੇ ਮਾਪੇ ਵੀ ਕੋਈ ਨਹੀਂ, ਸਭ ਸੰਤੋਖ ਆਦਿ ਗੁਣ ਸਾਡੇ ਮਾਤਾ ਪਿਤਾ ਵੀ ਨਹੀਂ ਹੈ, ਮਾਪਿਆਂ ਤੋਂ ਵੀ ਹੀਣੇ ਹੈ, ਅਤੇ ਗਰੀਬ ਹੈ, ਨਾਮ ਰੂਪੀ ਧਨ ਵੀ ਸਾਡੇ ਕੋਲੇ ਨਹੀਂ। ਫਿਰ ਵੀ ਹੈ ਪ੍ਰਭੂ ਤੇਰੇ ਹੈ, ਕਿਰਪਾ ਕਰੋ ਹਮ ਗਰੀਬ ਮਸਕੀਨ ਪ੍ਰਭ ਤੇਰੇ। ਹਰ ਰਾਸ ਰਾਸ ਵੱਡ ਵੱਡਾ ਹੈ, ਰੱਖ ਲੈ ਤੂੰ ਵੱਡਿਆਂ ਤੋਂ ਵੱਡਾ ਹੈ। ਹਰ ਰਾਸ ਰਾਸ ਵੱਡ ਵੱਡਾ ਹੈ ਹਰੀ। ਜਿੰਨਾਂ ਜੇ ਪਿਛਲੇ ਭਗਤਾਂ ਰੱਖਿਆ ਉਹਨੂੰ ਸਾਡੀ ਰੱਖਿਆ ਕਰ। ਆ ਵੱਡਿਆਂ ਤੋਂ ਵੱਡਾ ਹੈ ਸੱਚੇ ਪਾਤਸ਼ਾਹ। ਹਰ ਰਾਸ ਰਾਸ ਹਰੀ ਦੇ ਰਾਸ ਆਦਿਕ 5 ਤੱਤਾਂ ਦਾ ਸਵਾਦ ਮਿੱਟੀ ਆਦਿਕਾਂ ਦਾ ਸਰੀਰ ਹੈ, ਇਹਦੇ ਵਿੱਚ ਨਾ ਬਾਰ ਬਾਰ ਆਈਏ, ਇਹ ਤੋਂ ਰੱਖ ਲੈ। ਆਹ ਵੱਡਿਆਂ ਤੋਂ ਵੱਡਾ ਬਰਵਾ ਵੀ ਸੀਗੀ ਆਦਿਕ ਵੱਡਿਆਂ ਤੋਂ ਤੂੰ ਵੱਡਾ ਹੈ ਪਰਮੇਸ਼ਰ। ਔਰ ਰਾਸ ਰਾਸ ਵੱਡਾ ਹੈ ਇਹ ਹਰੀ। ਜਿਹੜੇ ਰਾਸ ਲਾਣ ਕਹਿ ਸਹਿ ਦੇਣ ਵਾਲੇ ਆ, ਕਾਮ ਕਰੋ ਲੋਭ ਮੋਹ ਹੰਕਾਰ, ਉਹਨਾਂ ਤੋਂ ਰੱਖਿਆ ਕਰਨਾ। ਤੂੰ ਵੱਡਿਆਂ ਤੋਂ ਵੱਡਾ ਹੈ ਪਰਮੇਸ਼ਰ। ਜਨ ਨਾਨਕ ਨਾਮ ਆਧਾਰ ਪੀਤ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਮਹਾਰਾਜ ਸਾਡੇ ਮਨ ਚ ਵੀ ਆਪਦੇ ਨਾਮ ਦਾ ਆਧਾਰ ਹੈ, ਸਾਡੇ ਕੰਨ ਵਿੱਚ ਵੀ ਨਾਮ ਦੀ ਪੀਤ ਹੈ, ਇਸ ਲੋਕ ਚ ਵੀ ਨਾਮ ਦਾ ਆਧਾਰ ਹੈ।
ਪ੍ਰਲੋਕ ਵਾਸਤੇ ਵੀ ਆਪ ਦੇ ਨਾਮ ਦੀ ਇੱਕ ਓਟ ਹੈ। ਹਰ ਨਾਮੇ ਹੀ ਸੁਖ ਮੰਦਾ ਹੈ। ਉਹਦੇ ਨਾਮ ਕਰਕੇ ਸੁਖ ਸਾਰਾ ਭਗਤਾਂ ਨੂੰ ਮੰਦਾ ਹੀ ਬਣ ਗਿਆ ਹੈ। ਸਭ ਜਿੰਨਾ ਸੁਖ ਕਰਕੇ ਮੰਦਾ ਭੁਗਤ ਹੋ ਰਹੇ ਹੈ, ਸਜ ਰਹੇ ਹੈ, ਉਹ ਤੇ ਨਾਮ ਕਰਕੇ ਸਾਰਾ ਸੁਖ ਮੰਦਿਆ ਬਣਿਆ ਹੈ। ਸੱਚੇ ਪਾਤਸ਼ਾਹ ਇਹ ਨਾ ਹੈ ਭਾਈ ਇਹ ਕਹਿ ਕੇ ਵੀ ਜਾਨਵਰ ਵੀ ਵਾਸਤੇ, ਕਿਉਂਕਿ ਉਹਦੇ ਜਿਹੜੇ ਬਚਨ ਸੀ ਭਾਵੇਂ ਸਾਦਗੀ ਨਾਲ ਸੀ ਉਹ ਵੀ ਪੂਰਨ ਕਰਕੇ ਉੱਤਰ ਦਿੱਤਾ ਮਹਾਰਾਜ ਨੇ। ਇਹ ਵਿਕਾਰ ਮੇਟ ਕੇ ਜ਼ਿਮੀਂਦਾਰ ਨੂੰ ਵੀ ਨਿਹਾਲ ਕਰਤਾ ਸਤਿਗੁਰਾਂ ਨੇ। ਗੌੜੀ ਪੂਰਬੀ ਮਹੱਲਾ ਚੌਥਾ। ਇਸ ਗੜ ਮਹਿ ਹਰ ਰਾਮ ਰਾਏ ਹੈ। ਸਿੱਖਾਂ ਨੂੰ ਪੁੱਛਿਆ ਮਹਾਰਾਜ ਪਰਮੇਸ਼ਰ ਕਿੱਥੇ ਰਹਿੰਦਾ ਹੈ, ਤਾਂ ਸਤਿਗੁਰੂ ਦੀ ਕਿਰਪਾ ਕਰਕੇ ਫਰਮਾਉਂਦੇ ਨੇ ਭਾਈ ਇਸ ਗੜ ਮਹਿ ਹਰ ਰਾਮ ਰਾਏ ਹੈ। ਇਹ ਭਾਈ ਸੰਸਾਰ ਰੂਪੀ ਕਿਲੇ ਵਿੱਚ ਹਰੀ ਜੋ ਰਾਮ ਹੈ, ਸਾਰਿਆਂ ਦਾ ਰਾਜਾ ਰੂਪ ਆਪ ਹੈ। ਇਹ ਦੋ ਰੂਪੀ ਕਿਲੇ ਵਿੱਚ ਵੀ ਹਰੀ ਰਾਮ ਰਾਜਾ ਹੈ। ਦਸਵੇਂ द्वार रूपी किले की हरि राम राजा है। सूर्य रूपी किले की भी वो राम राजा है। सूर्यापद रूपी किले की भी राम राजा परमेश्वर। काल संग रूपी किले की परमेश्वर है। साग में पावे तीखा ऐसा कनमुद मार छड़दा कठोर चित्ता कुछ स्वाद नहीं वो रस नहीं पाਉਂਦਾ, खाली का खाली रह जाता है। जिमें पत्थर में नीच नहा लीओ फिर भी खुश्क का खुश्क रहा, वो पत्थर चित भेजा नहीं इसका। वो ऐसा धीर कठोर है, वो जिते हुए पदार्थ खांदा तो पींदा, वो प्रेम रख के स्वाद नहीं पाता है। हर दीन दयाल अनुग्रह किया। हरी तू गरीबों से दया करने वाला है, जिन्होंने हरी आपने अनुग्रह कृपा किसी ने किया है। हर गुर सबदी चख दीखा। सबदियां ने हरी तेरे रस ਨੂੰ चख धारण करके स्वयं पर प्रकाश रूप करके देख लिया है। राम हर कीर्तन गुर लेव मीठा। राम है भाई जो हरी का कीर्तन भजन गुरां दे विच लिव लाउणी है सब तो मिठा है। राम हर गुर हर कीर्तन। राम हर कीर्तन गुर लिव मीठा। जिन्हों की गुरु साहब ने लिव लगा दी है राम है भाई, उन्होंने हरि का कीर्तन राम का मिठा लगा, प्यारा लगा है। हर वक्त महाराज गुरती जुड़ी हुई है, जिन्हों की लिव आसरे परमेश्वर के मिठा आनंद प्राप्त हो गया उन्होंने। रहाऊ हर आगम अगोचर पार ब्रह्म है। पीछे भी आगम सी हुण भी अगोचर, अगे भी पार ब्रह्म होगा। मिल सतगुर लाग बसीठा। गुरु साहब जी बसीठा वकीलियां के नाल लग करके वकील गुरु साहब बने, वकीलगी की तो सतगुरां के नाल मिलने करके उसकी युद्ध च लगे हाँ जिन गुर बचन आगम मन करके भी आगम इंद्रियां करके अगोचर विषय है, पापा पुना तो पार ब्रह्म व्यापक है। मिल सतगुर लाग बसीठा। सतगुरु विचोलिया के नाल मिल करके उसकी लाल लगन लगती है, प्रेम की लाल लगती है। जिन गुर बचन सुखाने हीर। गुरु साहब के बचन बड़े चंगे लगे आए, सुखाए हमें। इन आगे आन परीक्षा। देगे आके सौगन जिन्हें भोजन परोस गई थाले च पा के उन्होंने सरदा रूपी थाली में आके हिरदे से मारन सतनाम का भोजन तरीका परोस दिता है। उन्होंने सब रस मिठे मनिया परोस दिते हैं, सुनिया सलोने सरगन मिट्टी सलोने हैं, क्योंकि खतंगा करके सरगन जिस प्रकार उपकरों सहारा किन्ना करके इस प्रकार मारन लगे आके परोस कर ज्ञान की सरबन ज्ञान मनन ज्ञान अध्यात्म ज्ञान तत्व का शोधन ज्ञान इस प्रख्यात का ज्ञान रूप एक भोजन परोस देता उन्होंने अगे ब्रह्म ज्ञानी का भोजन ज्ञान। मन मुख हीरा अत कठोर है। लोग कहने का हृदय का भाई बहुत कठोर करना है, वो तो मनते ही नहीं किसी प्रकार भी। तिन अंतर तार करीठा। अंदर सार संग जी काला कृत है, जिन्हें काला चो कह दिए
ਜਾਂ ਕਾਲਾ ਕੱਟ ਕਹਿ ਦਈਏ, ਇਸ ਪ੍ਰਕਾਰ ਦਾ ਚਿੱਤ ਕਾਲਾ ਕੱਟ ਹੈ। ਕਾਲਾ ਬਾਹਲਾ ਕਾਲਾ, ਜਿਹੜਾ ਕਾਲਾ ਚੋ ਕਹੀਦਾ ਉਸ ਨੂੰ ਕਾਲ ਪ੍ਰੀਖਾ ਕਹੀਦਾ। ਸੋ ਕਾਲੇ ਪ੍ਰਿਖ ਹਨਗੇ, ਕਾਲੇ ਚੋ ਹਨਗੇ, ਕਾਲੇ ਕੱਟ ਹਨਗੇ, ਐਸੇ ਜਿਹੜੇ ਹਨਗੇ ਐਸੇ ਪੁਰਖ ਹੈ ਜਿਹੜੇ। ਤਨ ਅੰਤਰ ਕਾਰਕ ਰੀਠਾ, ਉਹਨਾਂ ਅੰਦਰ ਐਸਾ ਕਾਰਕ ਕੌੜਾ ਹੈ ਜਿਵੇਂ ਰੀਠੇ ਕੌੜੇ ਹੁੰਦੇ ਹੈ ਨਾ, ਇਸ ਪ੍ਰਕਾਰ ਦਾ ਚਿੱਤ ਕੌੜਾ ਹੈ। ਹਰ ਵਕਤ ਕਿਸੇ ਨੂੰ ਦੁੱਖ ਦੇਣਾ, ਕੌੜੇ ਬਚਨ ਬੋਲਣੇ, ਖੜੇ ਬਚਨ ਕਰਨੇ, ਈਰਖਾ ਦੇ ਬਚਨ ਨਿਕਲਦੇ ਰਹਿੰਦੇ ਹਨ ਉਹਨਾਂ ਦੇ। ਤਨ ਅੰਦਰ ਕਾਰਕ ਰੀਠਾ, ਉਹਨਾਂ ਅੰਦਰ ਜਿਹੜਾ ਹੈ ਕਾਲਾ ਕ੍ਰਿਸ਼ ਹੈ, ਚੋ ਹੈ, ਉਹ ਕਾਲੇ ਕੱਟ ਦੀ ਨਿਆਣੀ ਹੈ। ਉਹਨਾਂ ਦਾ ਹਿਰਦਾ ਜਿਹੜਾ ਹੈ ਉਹ ਕਾਲਾ ਹੈ। ਤੇ ਗੁਰੂ ਸਾਹਿਬ ਨੇ ਜਿਹਨਾਂ ਤੋਂ ਨਜ਼ਰ ਕਰਤੀ, ਰੀਠਾ ਜੀ ਮਿੱਠਾ ਕਰਤਾ ਸੀ, ਐ ਮਿੱਠੇ ਵੀ ਮਹਾਰਾਜ ਬਣਾ ਹੀ ਦਿੰਦੇ ਕਿਰਪਾ ਕਰਕੇ। ਪਾਠ ਕਾਰਕ ਰੀਠਾ ਹੀ ਕਰਨਾ ਹੈ, ਕਾਰਕ ਰੀਠਾ ਨਹੀਂ ਕਰਨਾ। ਵਿਸ਼ੀਅਰ ਕੋ ਬਹੁ ਦੂਧ ਪੀ ਆਈ ਹੈ, ਸਪਦੇ ਤਾਈ ਬਹੁਤ ਸਾਰਾ ਦੁੱਧ ਪਿਆਉਂਦੇ ਰਹੀਏ। ਦੇਖ ਨਿਕਸੈ ਫੂਲ ਫੁਲੀਠਾ, ਸੱਪ ਦੀ ਜ਼ਹਿਰ ਮੁਕਤੀ ਹੋਣੀ ਹੈ। ਸੱਪ ਹੁਣ ਇਹਦੇ ਚੋਂ ਦੁੱਧ ਪੀਣੇ ਕਰਕੇ ਇਹਦੇ ਅੰਦਰੋਂ ਮਿਠਾਸ ਨਿਕਲਦੀ ਹੋਵੇਗੀ, ਤਾਂ ਹਜ਼ੂਰ ਕਹਿੰਦੇ ਹਨ ਦੇਖ ਨਿਕਸੈ ਫੂਲ ਫੁਲੀਠਾ। ਉਹਨੂੰ ਫੋਲ ਫੋਲ ਕੇ ਜੇ ਫਲੀਠਾ ਵੇਖੀਏ ਤਾਂ ਉਹ ਜਦੋਂ ਫੋਲੀਏ ਤੇ ਫੁਕਾਰਾ ਮਾਰਦਾ, ਫੁਕਾਰਾ ਮਾਰਦਾ ਜਿਉਂ ਉਹ ਫੋਲਣੇ ਕਰਕੇ ਨਿਕਲਦੀ ਹੈ ਉਹਦੇ ਵਿੱਚ। ਇੱਥੇ ਤਿਆਰੀ ਦੀ ਦਿਓ ਹੈ ਉਹਨੂੰ, ਇਸ ਕਰਕੇ ਫੁੱਲਾਂ ਫੋਲੀਏ ਜੇ ਉਹਦੀਆਂ ਤੇ ਫਿਰ ਜ਼ਹਿਰੀ ਤਿਆਰੀ ਹੈ, ਉਹਨੂੰ ਜ਼ਹਿਰੀ ਮੂੰਹ ਫੁਕਾਰੇ ਮਾਰ ਕੇ ਕੰਧਾਂ ਚਿੰਜਾਰੇ ਨਿਕਲਦੇ ਮੂੰਹ ਵਿੱਚੋਂ ਅੱਗ ਦੇ। ਇਸੇ ਪ੍ਰਕਾਰ ਵਿਸ਼ੀਅਰ ਕੋ ਬਹੁ ਦੂਧ ਪੀ ਆਈ ਹੈ, ਨਿਆਈ ਬੁਕਾਰੀ ਆਦਮੀ ਹੈ। ਹੁਣ ਨਿਸ਼ਕਾਮ ਕਰਮਾਂ ਦਾ ਉਪਦੇਸ਼ ਨੂੰ ਪੀਏ, ਦੁੱਧ ਪਿਆਉਂਦੇ ਰਹੀਏ, ਬਹੁਤਾ ਉਪਦੇਸ਼ ਦਈਏ ਭਾਈ। ਕਾਮਨਾ ਸੇਵਾ ਕਰਤ ਹੋਏ ਨੇ ਕਾਮੀ, ਕਿਸ ਕੋ ਹੋਤ ਕੁਰਾਲ ਕਿਸਾਨੀ। ਕਾਮਨਾ ਛੱਡ ਕੇ ਸੇਵਾ ਕਰਨੀ ਚਾਹੀਦੀ ਹੈ, ਫਿਰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਉਹ ਨਿਸ਼ਕਾਮ ਕਰਮਾਂ ਦਾ ਉਪਦੇਸ਼ ਵੀ ਬਾਹਲਾ ਦੁੱਧ ਪਿਆ ਦਈਏ ਜੇ ਉਸਨੂੰ। ਦੇਖ ਨਿਕਸੈ ਫੂਲ ਫੁਲੀਠਾ, ਫੋਲਣ ਵਾਲੇ ਹੋ ਕੇ ਜੇ ਫੁੱਲੀਏ, ਉਹਨਾਂ ਦੇ ਫੁੱਲਣਿਆਂ ਨੂੰ ਫੁੱਲੀਏ ਤਾਂ ਦਿਸ਼ਾ ਦੀ ਦੇਹ ਨਿਕਲਦੀ ਹੈ। ਬਿਲਕੁਲ ਨਿਸ਼ਕਾਮੀ ਨਹੀਂ ਹੁੰਦੇ, ਕਾਮਨਾ ਤੋਂ ਰਹਿਤ ਨਹੀਂ ਹੁੰਦੇ। ਇਹ ਫੋਲ ਫੋਲਦੇ ਨੂੰ ਇੱਛਾ ਤਿਆਰੀ ਜੋ ਹੈ ਉਹਨਾਂ ਨੂੰ ਫੁੱਲੀ ਹੋਈ ਦੇਹ ਹੀ ਹੈ ਜ਼ਹਿਰੀ, ਉਹੀ ਫੁੱਲਾਂ ਨੂੰ ਜੋ ਫੁੱਲੀਏ, ਉਹਦੀ ਫੁੱਲਾਂ ਨੂੰ ਫੋਲੀਏ ਤਾਂ ਨਿਕਲਦੀ ਹੈ। ਹਰ ਪ੍ਰਭ ਆਨ ਮਿਲਾਵਹੁ ਗੁਰ ਸਾਧੂ, ਹਰੀ ਪ੍ਰਭੂ ਅਕਾਲ ਪੁਰਖ ਇਹੋ ਜਿਹੇ ਸਾਧਕਾਂ ਦੀ ਕੁਸੰਗਤ ਨਾ ਸਾਨੂੰ ਲਾਇਓ, ਜਦ ਸਭ ਨੂੰ ਜ਼ਹਿਰ ਹੀ ਪੈਦਾ ਕਰਦੇ ਹੈ। ਹਰੀ ਪ੍ਰਭੂ ਹਰ ਪ੍ਰਭ ਆਨ ਮਿਲਾਵਹੁ ਗੁਰ ਸਾਧੂ, ਹਰੀ ਪ੍ਰਭੂ ਗੁਰੂ ਸੰਤਾਂ ਦੇ ਨਾਲ ਸਾਨੂੰ ਇਹ ਸਾਧ ਸੰਗਤ ਦੀ ਸ਼ਰਨ ਚ ਲਿਆ ਕੇ ਮਿਲਣਾ ਕਰੇ। ਇਸ ਮਨੁੱਖਾ ਜਨਮ ਵਿੱਚ ਘਟ ਗਰੜ ਸ਼ਬਦ ਮੁਖ ਲੀਠਾ, ਸੰਗਤ ਗੁਰਾਂ ਦੀ ਉਹੀ ਜੀ ਹੈ ਜਿਸ ਪ੍ਰਕਾਰ ਗਾਲੂ ਮੰਤਰ ਸਾਧ ਸੰਗਤ ਜੀ ਹੁੰਦਾ ਹੈ। ਇੱਕ ਬੂਟੀ ਹੈ, ਉਹ ਘਸਾ ਕੇ ਜੇ ਮੂੰਹ ਚ ਲੈ ਲਈਏ ਸੱਪਾਂ ਦੀ ਜ਼ਹਿਰ ਨਹੀਂ ਸੀ ਚੜ੍ਹਦੀ, ਸੱਪਾਂ ਦੀ ਜ਼ਹਿਰ ਉਤਰ ਜਾਂਦੀ ਜਿਹਦੇ ਮੂੰਹ ਚ ਗਾਲੂ ਮੰਤਰ ਹੋਵੇ। ਇਸੇ ਪ੍ਰਕਾਰ ਜੁਗਾੜ ਉਸਨੂੰ ਕਹਿੰਦੇ ਭਾਈ ਗੁਰਦਾਸ ਸਾਹਿਬ ਲਿਖਿਆ ਹੈ। ਇਹ ਗਾਰਲੂ ਮੰਤਰ ਦਾ ਨਾਂ ਵੀ ਦੁਗਾਰ ਹੈ ਤੇ ਇੱਕ ਬੂਟੀ ਵੀ ਹੈ ਗਾਰਲੀ। ਉਹ ਬੂਟੀ ਮੂੰਹ ਚ ਹੋਣੇ ਕਰਕੇ ਸੱਪ ਨਹੀਂ ਲੜਦੇ ਤੇ ਜ਼ਹਿਰ ਨਹੀਂ ਚੜ੍ਹਦੀ ਉਸ ਪੁਰਖ ਦੇ ਉੱਤੇ। ਇਸੇ ਪ੍ਰਕਾਰ ਸੁਣਾਉਂਦੇ ਹਨ ਘਟ ਗਰੜ ਸ਼ਬਦ ਮੁਖ ਲੀਠਾ। ਇਸ ਪ੍ਰਕਾਰ ਸੇ ਮਹਾਂਪੁਰਖ ਜੋ ਸਤਿਗੁਰਾਂ ਦੇ ਪਿਆਰੇ ਸੰਤ ਹੈ, ਉਹਨਾਂ ਨਾਲ ਆ ਕੇ ਸਾਨੂੰ ਮਿਲਾਓ ਇਸ ਜਨਮ ਵਿੱਚ। ਉਹਨਾਂ ਦੇ ਕੋਲ ਜਿਹੜਾ ਅਭਿਆਸ ਕਰਨਾ ਇੱਕ ਸੁਣਨਾ ਹੈ ਤੇ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ ਇਹ ਸਾਧ ਸਿੰਘ ਜੀ ਗਾਰਲੂ ਮੰਤਰ ਹੈ। ਮਨ ਰੂਪੀ ਸੱਪ ਨੂੰ ਵਸ਼ ਕਰਨ ਵਾਸਤੇ, ਵਿਸ਼ਿਆਂ ਦੀ ਜ਼ਹਿਰ ਮੇਟਣ ਵਾਸਤੇ ਇਹਨੂੰ ਮੁੱਖ ਵਿੱਚ ਲੀਠਾ ਲੈਣਾ ਕਰੀਏ। ਜੇ ਗਾਰਲੂ ਮੰਤਰ ਮੂੰਹ ਚ ਲਿਆ ਹੋਵੇ ਫਿਰ ਜ਼ਹਿਰ ਨਹੀਂ ਚੜ੍ਹਦੀ। ਇਹ ਮਹਾਰਾਜ ਗੁਰੂ ਸਾਹਿਬ ਦਾ ਗੁਰਮੰਤਰ ਜਿਹੜਾ ਹੈ ਗਾਰਲੂ ਮੰਤਰ ਹੈ, ਮਾਇਆ ਦੀ ਵਿਸ਼ਿਆਂ ਦੀ ਜ਼ਹਿਰ ਲੈ ਜਾਂਦੀ। ਇਸ ਕਰਕੇ ਜਨ ਨਾਨਕ ਗੁਰ ਕੇ ਲਾਲੇ ਗੋਲੇ, ਸਤਿਗੁਰੂ ਅਸੀਂ ਆਪਦੇ ਲਾਲੇ ਗੋਲੇ ਦਾਸਾਂ ਦੇ ਦਾਸ ਸੱਚੇ ਪਾਤਸ਼ਾਹ, ਛੋਟੇ ਸੇਵਕਾਂ ਦੇ ਸੇਵਕ ਹਾਂ। ਲਗ ਸੰਗਤ ਕਰੀਆ ਮੀਠਾ, ਸਾਧ ਸੰਗਤ ਨਾਲ ਲਾ ਕੇ ਕੌੜਾ ਵੀ ਮਿੱਠਾ ਹੋ ਜਾਂਦਾ।
कौड़ा जिहड़ा सुभाव है दुखदायक, लोकां नूं एवें श्राप देई जाने, एवें बुरा भला निंदिया करी जानी, वो संगत नाल मिल के कौड़ा भी मिठा हो जाता है। जिवें गुरु साहब की संगत मिल के कौड़ा रीठा मिठा हो गया। सुबह क्या महाराज साडे वल दा तां कौड़ा है, महाराज कहते सिद्धे तुसीं भी करो आपदे वल दा मिठा। सारे सिद्ध शक्ति ला रहे, मिठा न हो सकिया, फिर महाराज कहते साडे वल दा रहना भाई मिठा है। जदों उस पासे निशंदर नाथ गया तो मिठे फल, जदों आपदे वल आवे तो कौड़े फल। वो फिर कौड़ा साहब संगली रीठे का दाना टुट गया सी, काफी चिर अद्धा ही रीठा मारन जो मिठा किता सी वो खड़ा रहा। फिर वो समा पा के 1947 के रीठा उखड़ गया जड़ां तो, हुण होर रीठा हरा होया है जो रीठे लगते हैं। इस प्रकार साहब संगत जी गुरु साहब की संगत नाल मिलके कौड़े रीठे भी मिठे हो गए। इवें भाई कौड़ा जिहड़ा मानो है वकारी, ये संगत नाल मिठा बनाओ, मिल के प्यारा बनाओ वाहिगुरू के प्रेम वाला। गौड़ी पूर्वी महला चौथा, हर हर अर्थ शरीर हम देखिया। शरीर हम देखिया, हे भाई असी तो शरीर अपना देखिया है। कोई अपने स्त्री को गुलाम करन बन वास्ते, कोई मुंडिया वास्ते, नौकरी चाकरी वास्ते लोगों को जाके शरीर दे के नौकर बनते हैं। अभी तो हर हर परमेश्वर की प्राप्ति के अर्थ वास्ते ये गुरां दे अगे अपना शरीर बेच दिता है। पूरे गुर कै आगे, पूरे गुरु अमरदास गुरु नानक जी के अगे बेचिया है। सतगुर दाता नाम दिढ़ाया, सतगुरु दातिया ने अमृत नाम जिंद कराता साथ जल के। मुख मस्तक भाग सुभागे, मुख दे मथे दे श्रेष्ठ भाग होने करके श्रेष्ठ भागों वाले बन गए हाँ। मुख शिरोमणि मस्ते के भाग कर्म सी, इस करके असं श्रेष्ठ भागों वाले साध संगत जी ने पाया। कई वड भागे वड्या भागों वाले बन गए हाँ। मुख मस्तक मुखी जो सतगुरु है, मस्तक शिरोमणि, उन्होंने साढ़े अंतःकरण के अंदर भाग प्रेम रूपी भाग छांगा दिता, काफी सुभागे श्रेष्ठ भागों वाले बन गए। राम गुरमत हर लिव लागे, भाई गुरमत द्वारा ही काल लेके लगे हैं। जो कोई लगा है वो गुरमत द्वारा परमेश्वर की ले आके लगे है। रहाओ सत घट रमैया राम ते राम राय। भाई चार खानियां दे जो घट आंदे जी सोच भुज सारिया घटा शरीरां च घटमता करना च हरि राम रा परमेश्वर घट घट रमैया रमिया होया है। हो घट घट रमैया राम ते राम राय। राम राजा राम के सुंदर घटना रमैया रमिया होया है। गुर शब्द गुरु लिव लागे, भाई गुरु साहब के शब्द जुड़े है उन्होंने गुर वड्डे उस परमेश्वर लिव लग जाती है। गुर शब्द गुरु लिव लागे, गुरु नानक देव जी वो सारे के गुरु है। गुरु चेतन स्वरूप ने ले करके लागे हैं बिट्टी जोड़ के। हो मन तन जीवो काट गुरु का, मन आओ तन का मान, तन आओ मन का मान कट के पेशा कर दिए। मेरा भ्रम पाओ गुरबचनी भागे, जो भरम है ढींग भरम आदि के 7 प्रकार का है ये गुरु साहब ने बचना करके भजिया है। अंधियारा दीपक आन जलाए, जाके दीवा जला दिए चानन हो जाता है। अंतर करने अंदर अज्ञान का अंधेरा सी, गुरु ने शब्द रूपी दीवा सतगुर शब्द उजारो दीपा, जिनसे अंधकार के मंदिर जिनको होगी खुली अनूपा, अंदर आके प्रकाश करता शब्द कोट सूर नानक प्रकाश। गुर ज्ञान गुरु लिव लागे, गुरु साहब के ज्ञान बख्शे जिगाने करके परमेश्वर की लिव आसे लागे हैं। गुर ज्ञान गुरु, गुर ज्ञान गुरु लिव लागे, गुरु लिव आसे जो लगे सानू गुर ज्ञान प्रोह ज्ञान की प्राप्ति हो गई। अज्ञान अंधेरा दिन सुनासे, जो नाश करने वाला सी वो नाश हो गया।
ਅਗਿਆਨ ਦਾ ਹਨੇਰਾ ਦੋ ਪ੍ਰਕਾਰ ਹੈ, ਇੱਕ ਅਕਾਨਾ ਪਾਪ ਸੱਚਾ ਹੈ, ਇੱਕ ਸੱਚਾ ਪਾਪ ਸੱਚਾ ਹੈ। ਅਕਾਨਾ ਪਾਪ ਪਰਮੇਸ਼ਰ ਪ੍ਰਤੀਤ ਨਹੀਂ ਹੁੰਦਾ, ਜਿਹੜਾ ਇਹ ਹੈ ਇਹ ਅਗਿਆਨ ਦੀ ਸੱਚਾ ਹੈ। ਇੱਕ ਅਸੱਚਾ ਪਾਪ ਹੈ ਹੀ ਨਹੀਂ ਰੱਬ। ਇਹ ਜਿਹੜਾ ਨਿਸ਼ਚੈ ਹੋਣਾ ਇਹ ਸੱਚਾ ਪਾਪ ਸ਼ਕਤੀ ਹੈ। ਅਕਾਨਾ ਪਾਪ ਹੈ ਤਾਂ ਸਹੀ ਪਰ ਪ੍ਰਤੀਤ ਨਹੀਂ ਹੁੰਦਾ, ਇਹ ਸੱਚੇ ਅਕਾਨਾ ਪਾਪ ਸੱਚਾ ਹੈ ਤਾਂ ਸਹੀ। ਇਹ ਜਿਹੜਾ ਹੈ ਪ੍ਰਤੀਤ ਨਹੀਂ ਹੁੰਦਾ, ਨਾ ਪ੍ਰਤੀਤ ਹੋਣਾ ਇਹ ਇੱਕ ਅਗਿਆਨ ਦੀ ਸ਼ਕਤੀ ਹੈ। ਇਹ ਮਾਤਾ ਦੇ ਗਰਭ ਦੇ ਵਿੱਚ ਨਿਸ਼ਚਾ ਸੀ ਹੈਗਾ ਪਰ ਦਿਸਦਾ ਨਹੀਂ। ਇਹ ਜਿਸ ਵੇਲੇ ਜਨਮ ਧਾਰ ਲਿਆ ਉਹ ਦੋਵੇਂ ਅਗਿਆਨ ਦੀਆਂ ਸ਼ਕਤੀਆਂ ਵਰਤੀਆਂ, ਹੈ ਨਹੀਂ ਤੇ ਦਿਸਦਾ ਵੀ ਨਹੀਂ। ਦੋ ਸੁਭਾਅ ਸਾਡੇ ਅੰਦਰ ਆ ਗਏ, ਇਹ ਅਗਿਆਨ ਦੀਆਂ ਸ਼ਕਤੀਆਂ ਕੰਮ ਫਿਰ ਕਰੋ ਤੇ ਅਗਿਆਨ ਅੰਧੇਰਾ ਬਿਨਸ ਬਿਨਾਸੇ। ਅਗਿਆਨ ਦਾ ਜਿਹੜਾ ਅੰਧੇਰਾ ਸੀ ਅਵਰਨ ਦਾ ਪੜਦਾ, ਬਿਨਸ ਨਾਸ਼ ਕਰਨ ਵਾਲਾ, ਉਹ ਬਿਨਾਸ਼ੋ ਬੁਰਾ ਨਾਸ਼ ਕਰ ਦਿੱਤਾ। ਅਕਾਨਾ ਪਾਪ ਸੱਚਾ ਵੀ ਬਿਨਸ ਗਈ ਤੇ ਸੱਚਾ ਪਾਪ ਸ਼ਕਤੀ ਨੂੰ ਬਿਨਾਸ਼ੋ ਨਾਸ਼ ਕਰ ਦਿੱਤਾ। ਘਰ ਵਾਸਤ ਨਹੀਂ ਮਨ ਜਾਗੇ, ਘਰ ਹਿਰਦੇ ਦੇ ਅੰਦਰੋਂ ਆਤਮਨੰਦ ਰੂਪੀ ਵਸਤੂ ਲੈ ਲਈ ਜਦੋਂ ਮਨ ਜਾਗ ਪਿਆ ਗਿਆਨ ਅਵਸਥਾ ਚ। ਸਾਕਤ ਬੱਧਤ ਮਾਇਆ ਧਾਰੀ। ਜਿਹੜੇ ਸਾਧਕ ਲੋਕ ਆ ਬੱਧਤ ਹਿੰਸਕ ਆ, ਜਿਵੇਂ ਘਿਓਰ ਹੁੰਦੇ ਆ ਮੱਛੀਆਂ ਫੜਨ ਵਾਲੇ, ਇਸੇ ਜਾਈ ਨਾਲ ਫੜਨ ਵਾਲੇ ਜਿਹੜੇ ਹਰਨਾਂ ਆਦਿਕਾਂ ਨੂੰ ਹੁੰਦੇ ਸ਼ਿਕਾਰੀ, ਇਸੇ ਪ੍ਰਕਾਰ ਸਾਕਤ ਬੱਧਤ ਮਾਇਆ ਧਾਰੀ। ਜਿਹੜੇ ਸਾਧਕ ਪੁਰਖ ਹੈ ਮਾਇਆ ਦੀ ਇੱਛਾ ਨੂੰ ਧਾਰਨ ਕੀਤਾ ਹੋਇਆ ਉਹਨਾਂ ਦਾ, ਉਹ ਬੱਧਤ ਹਿੰਸਕ ਹੈ। ਕਿਸੇ ਨੂੰ ਜ਼ਹਿਰ ਦੇ ਕੇ ਮਾਰ ਦੇਣਾ, ਕਿਸੇ ਨੂੰ ਕੁਝ ਕਰ ਦੇਣਾ। ਆ ਕਹਿੰਦੇ ਆ ਹੁਣ ਫਿਰੋਜ਼ਪੁਰ ਦੀ ਇੱਕ ਟੈਂਕੀ ਵਿੱਚ 4 ਫੇਰ ਜ਼ਹਿਰ ਲਈ ਫਿਰਦੀਆਂ ਲੜਕੀਆਂ ਪਕਈਆਂ ਪਾਕਿਸਤਾਨ ਤੇ ਆਈਆਂ ਹੋਈਆਂ। ਇੱਕ ਹਿੱਸੇ ਵਾਲੇ ਨੂੰ 18 ਰੁਪਏ ਦੇ ਕੇ ਚੱਲੀਆਂ ਸੀ ਉਹ ਟੈਂਕੀ ਕੋਲ, ਉਹ ਥਾਣੇ ਦੇ ਮੂਹਰੇ ਲਿਆ ਕੇ ਖੜੀਆਂ ਕਰਾ ਕੇ ਪਕੜਾਤੀਆਂ। ਇਸ ਪ੍ਰਕਾਰ ਦੀ ਹਾਲਤ ਜਿਹੜੇ ਆਦਮੀ ਹਿੰਸੇ ਦਾ ਜੀਵ ਘਾਤ ਕਰਨ ਵਾਲੇ ਹੈ, ਮਾਇਆ ਦੀ ਇੱਛਾ ਕਰਕੇ ਧਾਰ ਕੇ ਤਿਲ ਜਮ ਜੋਹਨ ਸਾਕਤ ਬੱਧਤ ਮਾਇਆ ਧਾਰੀ। ਸਾਧਕ ਜਿਹੜੇ ਹਨ ਬੱਧਤ ਹਿੰਸਕ ਹਨ, ਜੀਵ ਘਾਤ ਕਰਨ ਵਾਲੇ, ਮਾਇਆ ਦੀ ਇੱਛਾ ਨੂੰ ਧਾਰਨ ਕਰਕੇ ਤਿਲ ਜਮ ਜੋਹਨ ਲਾਗੇ, ਜਾਮੀ ਤਾਰਨ ਲਾਗੇ। ਐਸੇ ਸਾਧਕ ਪੁਰਖਾਂ ਦੇ ਤਾਈ ਉਹ ਸਤਿਗੁਰ ਆਗਿਆ ਸੀਸ ਨਾ ਦੇਖਿਆ। ਗੁਰੂ ਸਾਹਿਬ ਦੇ ਅੱਗੇ ਆਪਣਾ ਸਿਰ ਭੇਟਾ ਨਹੀਂ ਕੀਤਾ, ਵੇਚਿਆ ਨਹੀਂ ਹੈ। ਕੋਈ ਆਵ ਹੈ ਜਾਹੇ ਅਭਾਗੇ, ਜਨਮ ਧਾਰ ਕੇ ਮਰ ਕੇ ਜਾਂਦੇ ਭਾਗਾਂ ਤੋਂ ਹੀਣੇ ਹਨ। ਹਮਰਾ ਦਿਨੋ ਸੁਨੋ ਪ੍ਰਭ ਠਾਕੁਰ। ਸਾਡੀਆਂ ਬੇਨਤੀਆਂ ਦੇ ਬੇਨਤਾ ਸੁਣੇ ਪ੍ਰਭੂ ਠਾਕੁਰ ਅਕਾਲ ਪੁਰਖ ਜੀ। ਹਮ ਸ਼ਰਨ ਪ੍ਰਭੂ ਹਰ ਮਾਗੇ, ਹਰ ਪ੍ਰਭੂ ਆਪ ਦੀ ਸ਼ਰਨ ਮੰਗਦੇ ਹਰ ਵਕਤ। ਜਨ ਨਾਨਕ ਕੀ ਲਜ ਪਾਤ ਗੁਰੂ ਹੈ। ਮਾਰਾ ਇਸ ਲੋਕ ਵਿੱਚ ਲੱਗਿਆ ਤੇ ਪਰਲੋਕ ਦੀ ਪਾਤ ਸਾਡੀ ਸਰਗੀ ਜੀ ਆਪ ਹੀ ਲੋਕ ਪਰਲੋਕ ਵਿੱਚ ਫਿਰ ਦੇਖਿਓ ਸਤਿਗੁਰ ਆਗੇ। ਗੁਰੂ ਸਾਹਿਬ ਆਪ ਦੇ ਦੇਸ਼ ਦਿੱਤਾ ਹੈ।